सब्सक्राइब टू आवर यूट्यूब चैनल प्रेस द बेल आइकन टू गेट द लेटेस्ट अपडेट्स चार ते घंटे आना रोटी खाना है ऑर्डर दी सब लोड नहीं है ऑर्डर दी लोड नहीं है ऑर्डर दी लोड नहीं है मैं भी वेस्ट इंडीज वाला ही लगू परवाह ना कर जे 2000 रुपए का खड़ा रहूंगा इथे हैं सवाल ये है कि मैं आज हुण ते मुक्त हां इना मेहनती लोगों की बात चुकना है कई कहन के जी गरीब इत्थे ते असल गल ये है कि इन्हां दी जे मेहनत दा बुक्कत नहीं फिर किसी दी मेहनत दी बुक्कत नहीं हुण वेखो आ तारा ने इधरों जरा एक देखण दे जरा आ तारा ने आ तारा थोड़ा जिहा पिछे ये आ सामने जिहड़ी है ना ये जिहड़ी जिथे जवान परेड करदे आ जी जी ठीक है ते इदों अगे आ खेत ने हुण किसानां दे साडे जिथे कहिंदे ने वी अचार नाल ते गंढिआं नाल खांदे रोटी हां असि तो देसी घ्यो ना खाने यही जी गल नहीं पिछे ओ पिछे क्यों है गुरबत क्योंकि 2018 तो इना मेहनती मेहनत कस खून पसीना बहा के रोटी खाने वालों कोई कॉम्पनसेशन नहीं मिली और ये कॉम्पनसेशन का बेसिक हीला और ये कोई ये ना सोचे मैं किसी सरकार की निंदा करना है या मैं किसी सरकार के पक्ष च आया मैं किसान के पक्ष च आया और मैं साफ साफ कहना कि 50% स्टेट की सरकार पाती है मैं उदो भी याद है कि जो मैं अमृतसर पहली बार एम पी बने उदो 4000 होंगी सी कॉम्पनसेशन अज 10000 है कॉम्पनसेशन स्टेट की सरकार जी है वह 50% पाती है तो सेंटर की सरकार 50% पाती है इस करके मैं कहना कि पंजाब के लॉ एंड ऑर्डर छड के हर मसले का हल इनकम है जे थोड़े को 50 पैसे हो तो थोड़ा रुपया मिलता है और ना सिर्फ थोनू रुपया मिलता इन्हां किसानां दा गंढे नाल रोटी खाण दा ते दाल मखनी खाण दा इन्ना ही फर्क इन्ना तो डिजर्व करदे ही है ना ठीक है हुण मजबूरी यह है कि जमीन आ जमीन यह कि जमीन है सामने ये तुहाडी है की नाम है जट्टू सिंह जट्टू सिंह किन्नी है इत्थे 4.5 इत्थे सब तो वध किहदी है फिर पानी कि सार जे लवे तो की सार लवे मेन दसो ਤੁਸੀਂ ਕਹਿੰਦੇ ਹੋ ਕਿਸਾਨਾਂ ਦੀ ਗੱਲ ਮੈਂ ਕਹਿੰਦਾ ਕੰਪਨਸੇਸ਼ਨ ਦੀ ਗੱਲ ਮੈਂ ਕੀਤੀ ਸੀ ਅੱਜ ਤੋਂ 20 ਦਿਨ ਪਹਿਲਾਂ ਅੱਜ ਕਿਸਾਨ ਧਰਨੇ ਵੀ ਲਾ ਰਹੇ ਆ ਵੇਖੋ 2 ਘੰਟੇ ਬਿਜਲੀ ਆਉਂਦੀ ਹੈ 2 ਘੰਟੇ ਤੇ ਅੱਜ ਮੈਂ ਸਵੇਰੇ ਕਿਹਾ ਸੀਗਾ ਅੱਜ PPCL ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜੇ ਮੈਂ ਤੁਸੀਂ ਕਹੋ ਤਾਂ ਮੈਂ ਪੜ੍ਹ ਕੇ ਸੁਣਾ ਦਵਾਂ ਜੀ ਜੀ ਮੈਂ ਤੁਸੀਂ ਸੁਣਨਾ ਚਾਹੋਗੇ ਸੁਣਾ ਲਓ थोड़ी जी कोऑपरेशन करो क्योंकि अगले 3 दिन तलवंडी साबो ते रोपड़ वाला प्लांट बंद रहेगा वो भाई हुण होर केड़ी कोऑपरेशन कर दे जे 22 घंटे जो 2 घंटे ते आउंदी है हुण 2 घंटे भी नहीं आउणी हिसाब है एक मौका आप नू ना बत्ती देन नू ते ना रात नू ये हिसाब ता यार यार तू सुनते हो नहीं सुनते ना यार रात नू ही नहीं देंदे किन्ने मन नहीं 4 दिन हो गए लाइट ही नहीं आई जनरेटर जरानेर माफी मीटर लगे जी छोटी दुकान करियाने की आ हाल शुरू करता पिंड धक्केशाही हो रही मतलब किसी को 30 रुपए नहीं है
ਹੁਣ ਜਿਹੜੀ ਝਾੜ ਕੱਟਣ ਦੀ ਗੱਲ ਕੀਤੀ ਹੈ ਮੈਂ ਪਿਛਲੇ 20 ਦਿਨਾਂ ਦਾ ਕਹਿ ਰਿਹਾ ਕਿ ਭਵਾਂ ਝਾੜ ਕੱਟਿਆ ਪਰ ਪਰਮਾਤਮਾ ਹਰੇਕ ਖਿਆਈ ਦੇ ਵਿੱਚ ਕੋਈ ਨਾ ਕੋਈ ਖਿੜਕੀ ਦਰਵਾਜ਼ਾ ਜ਼ਰੂਰ ਖੋਲਦਾ ਹੈ 4000 ਰੁਪਏ ਨੂੰ 3500 ਰੁਪਏ ਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਣਕ ਵਿਕਰੀ ਹੈ ਕਿਉਂਕਿ ਕਣਕ ਦੀ ਸਕੈਸਿਟੀ ਹੈ ਔਰ ਖਾਸ ਤੌਰ ਤੇ ਯੂਕਰੇਨ ਔਰ ਰਸ਼ੀਆ ਦੀ ਲੜਾਈ ਕਰਕੇ ਇਸ ਆਪਦਾ ਕਰਕੇ ਇਹ ਕਣਕ ਬੜੀ ਜ਼ਿਆਦਾ ਮਹਿੰਗੀ ਹੋ ਗਈ ਹੈ ਹੁਣ ਮੈਨੂੰ ਦੱਸੋ 400 ਰੁਪਏ ਕੰਪਨਸੇਸ਼ਨ ਕਿਉਂ ਨਹੀਂ ਦੇ ਰਹੇ ਭਾਈ ਦੂਜੀ ਗੱਲ 22 ਕਿਸਾਨਾਂ ਨੇ ਖੁਦਕੁਸ਼ੀ ਕਰ ਲਈ ਮੈਂ ਤੁਹਾਨੂੰ ਜੇ ਨਾਮ ਜੀ ਜੀ ਤੁਸੀਂ ਨਾਮ ਤੁਹਾਡੇ ਕੋਲ ਹੋਣੇ ਲੇਕਿਨ ਕਿਸ ਤਰੀਕੇ ਨਾਲ ਕਿਸੇ ਨੇ ਗੱਡੀ ਅੱਗੇ ਆ ਕੇ ਕਿਸੇ ਨੇ ਫਾਹਾ ਲਾ ਕੇ ਕਿਸੇ ਨੇ ਟੋਭੇ ਛਾਲ ਮਾਰ ਕੇ ਟੋਭੇ 'ਚ ਨੀਵਾਂ ਹੋ ਕੇ ਉੱਥੇ ਛਾਲ ਮਾਰ ਕੇ ਕਿਸੇ ਨੇ ਗੱਡੀ ਦੇ ਅੱਗੇ ਛਾਲ ਮਾਰ ਕੇ ਆ ਕੱਲ੍ਹ ਪਰਸੋਂ ਮੈਂ ਗਿਆ ਸੀ ਜਿੱਥੇ ਆਪਾਂ ਗਏ ਸੀ ਕਿੱਥੇ ਗਏ ਸੀ ਮੋੜ ਗਿਆ ਸੀ ਮੈਂ ਨਹੀਂ ਨਾਭੇ ਤੁੰਗਾ ਨਾਭੇ ਗਿਆ ਸੀ ਮੈਂ ਉਹਨੇ ਸਲਫਾਸ ਖਾ ਕੇ ਔਰ ਕਹਿੰਦੇ ਇੰਨੀ ਕੁ ਦਰਦ ਹੁੰਦੀ ਹੈ ਜਦੋਂ ਸਲਫਾਸ ਖਾਂਦਾ ਬੰਦਾ ਅੰਤਾਂ ਉਤਾਂ ਪੜ ਕੇ ਕਹਿੰਦੇ ਮਤਲਬ ਜਿਵੇਂ ਮਾਚੀ ਮਰ ਗਿਆ ਸੀ ਕਹਿੰਦੇ ਕੋਈ ਅਹਿਸਾਸ ਹੀ ਨਹੀਂ ਸੀ ਉਹਨੂੰ ਕਹਿੰਦਾ ਮੈਂ ਜੀ ਕੇ ਲੈਣਾ ਕੀ ਹੈ ਔਰ ਇਸ ਕਰਕੇ ਵੀ ਅਗਲੇ ਠੇਕੇ ਲੈਣ ਤੋਂ ਅੱਜ ਉਹਦੀ ਹਾਲਾਤ ਇਹੋ ਜਿਹੇ ਨਹੀਂ ਕਿ ਮੈਂ ਅਗਲਾ ਠੇਕਾ ਲੈ ਸਕਾਂ ਸੋ ਇਸ ਕਰਕੇ ਮੈਂ ਫਿਰ ਦਰਖਾਸਤ ਕਰਦਾ ਸੈਂਟਰ ਦੀ ਸਰਕਾਰ ਨੂੰ ਕਿ ਨੰਬਰ 1 ਜਿਹੜੇ ਤਾਰਾਂ ਪਾਰ ਵਾਲੇ ਜਿੰਨੇ ਕਿਸਾਨ ਨੇ ਇਹਨਾਂ ਦੀ ਮੈਂ ਡਿਪਟੀ ਕਮਿਸ਼ਨ ਨੂੰ ਵੀ ਫੋਨ ਕੀਤਾ ਸੀ ਅਤੇ ਡਿਪਟੀ ਕਮਿਸ਼ਨ ਕਹਿੰਦਾ ਸਰ ਮੈਂ ਦੇਖ ਕੇ ਦੱਸੂੰਗਾ ਅਤੇ ਮੈਨੂੰ ਤਾਂ ਪਤਾ ਸੀ ਵੀ 2018 ਤੋਂ ਕੋਈ ਕੰਪਨਸੇਸ਼ਨ ਨਹੀਂ ਮਿਲੀ ਇਸੇ ਕਰਕੇ ਮੈਂ ਕਹਿੰਦਾ ਕਿ ਮਾਫੀਆ ਰਾਜ ਖਤਮ ਹੋਣਾ ਚਾਹੀਦਾ ਕਿਉਂ ਅਸੀਂ ਸੁਵਿਧਾਵਾਂ ਨਹੀਂ ਦੇ ਸਕਦੇ ਕਿਉਂ ਅਸੀਂ ਸਹੂਲਤਾਂ ਨਹੀਂ ਦੇ ਪਾ ਰਹੇ ਕਿਉਂ ਅਸੀਂ 600 ਯੂਨਿਟ ਨਹੀਂ ਦੇ ਪਾ ਰਹੇ ਕਿਉਂ ਇਹਨਾਂ ਕੱਚਿਆਂ ਨੂੰ ਪੱਕੇ ਨਹੀਂ ਕਰ ਪਾ ਰਹੇ ਕਿਉਂ ਇਹ ਨੌਕਰੀਆਂ ਜਿਹੜੀਆਂ ਦਿੱਤੀਆਂ ਨੇ ਇਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕਰ ਪਾ ਰਹੇ ਕਿਉਂਕਿ ਸਾਡੇ ਕੋਲ ਸੋਰਸਿਸ ਆਫ ਇਨਕਮ ਹੈ ਹੀ ਨਹੀਂ ਸਮਝੋ ਜੇ ਹੋਣ ਤੇ 50 ਪੈਸੇ ਦੇ ਕੇ ਤੁਸੀਂ ਰੁਪਈਏ ਲੈ ਸਕਦੇ ਔਰ ਇਹ ਜਿਹੜੀ ਜਿਹੜੀ ਔਰ ਜਿਹੜੀ ਇਨਕਮ ਹੈ ਸਟੇਟ ਦੀ ਇਨਕਮ ਨੂੰ ਡਬਲ ਕਰ ਸਕਦੇ ਹਾਂ ਹੁਣ ਜੇ 50 ਪੈਸੇ ਪਾ ਕੇ ਤੁਹਾਨੂੰ ਰੁਪਈਆ ਦਿੰਦਾ ਹੋਵੇ ਇੱਕ ਮਿੰਟ ਜੇ ਤੁਹਾਨੂੰ 50 ਪੈਸੇ ਪਾ ਕੇ ਰੁਪਈਆ ਦਿੰਦਾ ਹੋਵੇ ਤੇ ਤੁਸੀਂ ਕਿਉਂ ਨਹੀਂ ਲਓਗੇ ਮੈਂ ਇਹੀ ਕਹਿਣਾ ਕਿ ਇਸ ਮਾਫੀਏ ਨੂੰ ਮਾਰੋ 6 ਚੀਜ਼ਾਂ ਨੇ ਜਿਹੜੀਆਂ ਅੱਜ ਸਰਕਾਰ ਕਰ ਸਕਦੀ ਹੈ ਨੰਬਰ 1 ਸ਼ਰਾਬ ਇਹਨਾਂ ਦੀ ਚੰਗੀ ਨੀਤੀ ਆਣੀ ਚਾਹੀਦੀ ਹੈ ਇਹ GST ਤੋਂ ਪਰੇ ਨੇ ਠੀਕ ਹੈ ਜੀ ਨੰਬਰ 2 ਸੈਂਡ ਕੇਜਰੀਵਾਲ ਸਾਹਿਬ ਤਾਂ ਝੂਠੇ ਨੇ ਸੁਖਬੀਰ ਨਾਲ ਕੰਪੀਟੀਸ਼ਨ ਹੈ ਉਹਨਾਂ ਦਾ ਠੀਕ ਹੈ ਕਿ ਨਹੀਂ ਉਹ ਤੇ ਇੰਨੇ ਝੂਠੇ ਨੇ ਉਹ ਕਹਿੰਦਾ 20,000 ਕਰੋੜ ਰੇਤੇ ਚੋਂ ਕੱਢਣਗੇ ਜਦ ਤੱਕ ਠੇਕੇਦਾਰੀ ਸਿਸਟਮ ਹੈ ਨਾ 20,000 ਕਰੋੜ ਕੀ 200 ਕਰੋੜ ਨਹੀਂ ਨਿਕਲਦਾ ਠੀਕ ਹੈ ਇਹ ਚੀਜ਼ਾਂ GST ਤੋਂ ਬਾਹਰ ਨੇ ਇਹਨਾਂ 'ਚੋਂ ਪੈਸੇ ਨਿਕਲ ਸਕਦੇ ਆ ਰੇਤੇ 'ਚੋਂ ਸ਼ਰਾਬ 'ਚੋਂ ਟਰਾਂਸਪੋਰਟ 'ਚੋਂ ਅਤੇ ਕੇਬਲ 'ਚੋਂ ਅੱਜ ਕਿਤੇ ਛਾਪਾ ਛੁਪਾ ਮਾਰਿਆ ਮੈਂ ਤਾਰੀਫ ਕਰਦਾ ਉਦੋਂ ਬਾਅਦ ਜ਼ਮੀਨਾਂ ਕਬਜ਼ੇ 'ਚ ਨੇ ਬੜੇ ਬੜੇ ਘਨਾਤਾਂ ਨੇ ਜ਼ਮੀਨੇ ਕਬਜ਼ੇ 'ਚ ਕੀਤੀਆਂ ਹੋਈਆਂ ਨੇ ਬੜੀਆਂ ਸਟੇਟਮੈਂਟਾਂ ਸੁਣੀਆਂ ਮੈਨੂੰ ਬੜੀ ਖੁਸ਼ੀ ਹੈ ਅਸੀਂ ਤਾਂ ਜਿਹੜੇ ਚੀਫ ਮਿਨਿਸਟਰ ਨੂੰ ਦੇ ਕੇ ਆਏ ਸੀ ਰਿਪੋਰਟ ਬਣਾ ਕੇ ਮੈਂ ਸੀ ਚੇਅਰਮੈਨ ਸਬ ਕਮੇਟੀ ਦਾ ਮੈਂ ਜਿਹੜੇ ਚੀਫ ਮਿਨਿਸਟਰ ਨੂੰ ਦੇ ਕੇ ਉਹਦੀ ਆਪਦੀ ਦੱਬੀ ਹੋਈ ਸੀ ਅਤੇ ਉਹਨੇ ਕਾਰਵਾਈ ਕਰਨੀ ਸੀ ਕਰੋ ਕਾਰਵਾਈ ਠੋਕ ਕੇ ਅਸੀਂ ਨਾਲ ਖੜੇ ਹਾਂ ਫਿਰ ਜਿਹੜੀ ਹੈ ਟੈਕਸ ਕੰਪਲਾਇੰਸ ਸਹੂਲਤਾਂ ਦਿੱਤੀਆਂ ਨਹੀਂ ਤਾਂ ਟੈਕਸ ਕਿੱਥੋਂ ਦੇਣੇ ਆ ਲੋਕਾਂ ਨੇ ਲੇਕਿਨ ਫਿਰ ਵੀ ਕਈ ਟੈਕਸ ਨਹੀਂ ਦਿੱਤੇ ਹੁੰਦੇ ਉਹਨਾਂ ਤੋਂ ਪੈਸੇ ਜਨਰੇਟ ਹੋ ਸਕਦੇ ਜੇ ਉਹ ਪੈਸੇ ਅੱਜ ਸਾਡੇ ਕੋਲ ਹੋਣ ਮੁਲਾਜ਼ਮ ਵੀ ਪੱਕੇ ਹੁੰਦੇ ਆ ਨੌਕਰੀਆਂ ਵੀ ਦਿੱਤੀਆਂ ਜਾਂਦੀਆਂ ਕਿਸਾਨ ਨੂੰ ਕੰਪਨਸੇਸ਼ਨ ਵੀ ਦਿੱਤੀ ਜਾਊ ਅਤੇ ਆਹ ਜਿਹੜਾ 2018 ਤੋਂ ਜਿਹੜੀ 10,000 ਰੁਪਈਏ ਕੰਪਨਸੇਸ਼ਨ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੀ ਜ਼ਮੀਨ ਤਾਰਾਂ ਪਾਰ ਆ ਦੇਖੋ ਜਿਹੜੇ ਗੰਢੇ ਨਾਲ ਰੋਟੀ ਖਾਂਦੇ ਆ ਅਚਾਰ ਨਾਲ ਰੋਟੀ ਖਾਂਦੇ ਆ ਸਾਰਾ ਦਿਨ ਇੱਥੇ ਧੁੱਪੇ ਸੜ ਸੜ ਔਰ ਧੁੱਪੇ ਸੜ ਸੜ ਕੇ ਮਤਲਬ ਜਿਹੜੇ ਗੰਢੇ ਨਾਲ ਨੂੰ ਕੰਮ ਕਰਨ ਨੂੰ ਮਿਲਦੇ ਨੇ ਬਾਕੀ 3-4 ਘੰਟੇ ਕੰਮ ਕਰਕੇ ਇੱਕ ਸਰ ਜੀ ਇੱਕ ਮਿੰਟ ਸਰ ਜੀ ਮੈਂ 4-5 ਵਿਆਹ ਦੇਣਾ ਵਿੱਚ ਛੱਡ ਜਾ ਸੁਣ ਲੈ ਇਹਨਾਂ ਦੇ ਖਾਤਰ ਮੈਂ ਇਹ ਕਹਿਣਾ ਕਿ 2018 ਤੋਂ ਜਿਹੜੀ ਕੰਪਨਸੇਸ਼ਨ ਨਹੀਂ ਮਿਲੀ ਮੈਂ ਕਿਹੇ ਸਰਕਾਰ ਦੀ ਹੋਵੇ ਕਿਸਾਨ ਸਾਡਾ ਸਰਮਾਇਆ ਹੈ ਅੰਨਦਾਤਾ ਹੈ ਸਮਝ ਨਹੀਂ ਇਸ ਕਰਕੇ ਇਹ ਕੰਪਨਸੇਸ਼ਨ ਦੁਆਰਾ ਇਸ਼ੂ ਹੋਣੀ ਚਾਹੀਦੀ ਹੈ ਇਹ 50 ਪੈਸੇ ਪਾ ਕੇ ਰੁਪਈਆ ਸੈਂਟਰ ਦੀ ਸਰਕਾਰ ਤੋਂ ਲੈਣਾ ਚਾਹੀਦਾ ਇੱਕ ਦੂਜੇ 'ਤੇ ਉਂਗਲਾਂ ਚੱਕਣ ਦੀ ਬਜਾਏ ਇਹ ਮੁੱਦਾ ਮੈਂ ਇਸ ਕਰਕੇ ਚੁੱਕ ਰਿਹਾ ਕਿ ਮੇਰੇ ਦਿਲ ਦੇ ਬੜਾ ਕਰੀਬ ਹੈ ਇਹ ਚਾਹੇ ਫਿਰੋਜ਼ਪੁਰ ਹੋਵੇ ਚਾਹੇ ਅੰਮ੍ਰਿਤਸਰ ਹੋਵੇ ਚਾਹੇ ਗੁਰਦਾਸਪੁਰ ਹੋਵੇ ਇਹ ਤਿੰਨੇ ਡਿਸਟ੍ਰਿਕਟਾਂ ਦੇ ਵਿੱਚ 31,000 ਏਕੜ ਜ਼ਮੀਨ ਆਉਂਦੀ ਹੈ ਹੁਣ ਕੋਈ ਸਵਾਲ ਪੁੱਛਣਾ ਹੋਵੇ ਤਾਂ ਦੱਸੋ